हेलो दोस्तों, अज असी पंजाबी व्याकरण दे इंपोर्टेंट टॉपिक अखाण बारे गल करांगे। अखाण टॉपिक तो दोस्तों एक या दो क्वेश्चन एग्जाम विच जरूर पूछे जाते हैं। इस वीडियो विच दोस्तों प्रीवियस ईयर एग्जाम विच जो क्वेश्चन आए हुए ने उन्होंने भी कलैक्ट किया गया है ते नाल दी नाल कुछ होर भी इंपोर्टेंट क्वेश्चन लए गए ने जो आने की संभावना है। यह वीडियो दोस्तों तुहाडे एग्जाम लई बहुत ज़्यादा इंपोर्टेंट है। इस वीडियो में तुम स्टार्ट को लेके एंड तक कंप्लीट देखियो। बड़ा कोई टाइम वेस्ट किए दोस्तों, चलते हैं पहले प्रश्न। पहला अखाण है दोस्तों उजड़े पिंड पड़ौला महल। उजड़े पिंड पड़ौला महल का दोस्तों की अर्थ होता है? किसी थान कोई चंगी चीज़ ना लभे तो माड़ी मोटी निकम्मी शहर की ही कदर पै जाती है। उजड़े पिंड पड़ौला महल का मतलब होता है दोस्तों किसी थान कोई चंगी चीज़ ना लभे तो माड़ी मोटी इनकमी शहर की ही कदर पै जाती है। नैक्सट है दोस्तों उतावला सुभावला। उतावला सुभावला दोस्तों यदा मतलब होता है काला पैण नाल दिमाग सोचण जोगा नहीं रह जाता। नैक्सट है दोस्तों उल्टा चोर कोतवाल नूं डांटे कसूरवार का बेकसूर नूं झड़कणा। उल्टा चोर कोतवाल नूं डांटे कसूरवार का बेकसूर नूं झड़कणा। नैक्सट देखते हैं दोस्तों। नैक्सट है दोस्तों एक अनार ते 100 बीमार। इसका मतलब होता है दोस्तों चीज थोड़ी होवे ते उस दे लोड़वंद बहुत वधेरे होण। एक अनार ते 100 बीमार। एक सप दूजा उड़ना। जदों एक बंदे विच एक तो वध के भैड़े गुण होण तां उहनां नूं कहिंदे ने एक सप दूजा उड़ना। एक कमली दूजी पै गई सिवियां दे राह। इसका मतलब होता है दोस्तों जदों कोई बंदा किसी एक काम दे योग ना होवे परंतु उसनों अगे उस तो भी मुश्किल काम करना पै जावे। एक कमली दूजी पै गई सिवियां दे राह। जदों कोई बंदा किसी एक काम दे योग ना होवे परंतु उसनों अगे उस तो भी मुश्किल काम करना पै जावे। नैक्सट है दोस्तों काम ते रहे तां काजी ना रहे तां पाजी। जिन्ना चिर किसी तो मतलब लेना हुंदा है उन्ना चिर उसनूं सलाउणा वड्याउणा ते मगरों उसनूं भंडण लग पैणा। काम ते रहे तां काजी ना रहे तां पाजी। इसका मतलब हुंदा दोस्तों जिन्ना चिर किसी तो मतलब लेना हुंदा है उन्ना चिर उसनूं सलाउणा मंडाउणा वड्याउणा ते मगरों उसे भंडण लग पैणा। नैक्सट है दोस्तों काम का ना काज का वैरी अनाज का। वेला बह के खाण पीण ते ही लख बन्या होना शब्द का श्लोक बाबा टिकिया का ठोक। सॉरी दोस्तों ये गलत टाइप हो गया है इतने, इसका मतलब ये नहीं है, ये टाइपिंग मिस्टेक हो गई है दोस्तों। इतने काम का ना काज का वैरी अनाज का, इसका मतलब दोस्तों की होएगा? इसका मतलब सिर्फ और सिर्फ यही होएगा कि वेला बह के खाण पीण कोई बंदा वेला बह के खाई पी जाए तो कोई भी काम ना करे उसनों कहा जाता है दोस्तों काम का ना काज का वैरी अनाज का। इतने लाइन थोड़ी गलत टाइप हो गई दोस्तों। नैक्सट देखते हैं कागजा के घोड़े कद तक दौड़े। कमजोर आदमी बहुत ही देर मेहनत नहीं कर सकता दोस्तों, वो वरत्या जाता है कागजा के घोड़े कद तक दौड़े। नैक्सट देखते हैं दोस्तों। नैक्सट है उल्टी गंगा परोहे नूं। किसी का असूल जां रहुरीत दे उल्ट गल करना। उल्टी गंगा परोहे नूं। नैक्सट है दोस्तों उल्टी वाड़ खेत नूं खावे। जद रखवाले ही चीज़ नूं नुकसान पहुँचाउण लग जाण तो उन्हां दे लई वरत्या जाता है उल्टी वाड़ खेत नूं खाए। नैक्सट है दोस्तों उल्टे बांस बरेली नूं। किसी का व्यवहार जां रहुरीत दे उल्ट गल करना। किसी भी दे व्यवहार या रूहरीत दे उल्ट गल करना उसनों बुलेंदा उल्टा बांस बरेली नूं। नैक्सट है दोस्तों उच्चा बोलना बोलीए करतारों डरीए। इसका मतलब होंदा है दोस्तों जेकर कोई हंकार वस हो के कोई गल करदा है तो उसनों हंकार तो रोकण लई ये अखाण वरत्या जाता है। उच्चा बोलना बोलीए करतारों डरीए। जेकर कोई हंकार वस हो के कोई गल करता है तो उसनों हंकार तो रोकने लिए यह अखाण वरत्या जाता है।
नेक्स्ट है दोस्तों उच्चा लम्मा गबरू थले ठिकरियां, इसका मतलब होंगे दोस्तों शक्ल का चंगा और गुणा करके माड़ा। नेक्स्ट है दोस्तों ऊंची ऊंची दुकान फीका पकवान, जिसे का नाम बहुता होना पर वाह पैण से उसका माड़ा सिद्ध हो जाना। नेक्स्ट देखते हैं दोस्तों, नेक्स्ट है दोस्तों उत्तों बीबियां दाड़ियां विचों काले काम, ये दोस्तों प्रीवियस ईयर एग्जाम 2021 दे विच क्वेश्चन आया होया है, उत्तों बीबियां दाड़ियां विचों काले काम, इहदा मतलब हुंदा दोस्तों जदों कोई बंदा वेखण नूं बड़ा साहू ते शरीफ होवे पर ऐब करदा फलिया जावे तां वरतदे हन उत्तों बीबियां दाड़ियां विचों काले काम। नेक्स्ट है दोस्तों उद्दम अगे लक्ष्मी पखे अगे फौन, जिमें पखा चल के हवा का सुख ले सकता है त्यों ही उद्यम कीतियां सफलता मिलती है। अमीर की मर गई कुत्ती वो हर किसी ने पूछी, गरीब की मर गई मां ओदा किसी ने भी ना लिया ना, इसका मतलब होंगे है दोस्तों अमीर के थोड़े नुकसान नुकसान नाल भी लोग हमदर्दी करते हैं पर गरीब के बहुते नुकसान भी कोई नहीं गोलदा। नेक्स्ट है दोस्तों उठ उठ तो छन्नी लाया भार हौला हो जाऊ, भार हौला नहीं हुंदा या भार हौला हो जाऊ, इस तरीके ना दोस्तों इसका मतलब हुंदा है बहुते काम विच थोड़ा जिहा काम घटा घटा देण नाल कोई काम सौखा नहीं हो जाता। नेक्स्ट है दोस्तों उठ दे गल टली, जदों कोई निक्की जिही कुड़ी नूं वड्डी सारी उम्र वाले मनुख नाल ब्याह दिता जांदा है तां वरतदे ने उठ दे गल टली। अग लगे तो खूब पुटना, जदों ऐन लोड़ वेले चीज़ नूं लभणी पवे तां उस लई वरत्या जांदा है अग लगे तो खूब पुटना। नैक्सट देखते हैं दोस्तों, नैक्सट है अग्गा दौड़ पिछा चौड़, इसका मतलब होंगे है दोस्तों कई बार छेती काम मुकाउण लग्या कोई काम कोई दूजा काम विगड़ जाता है। अग्गा दौड़ पिछा चौड़ इसका मतलब होंगे दोस्तों कई बार छेती काम मुकाउण लग्या कोई दूजा काम विगड़ जाता है। नैक्सट है दोस्तों अगे खूह ते पिछे खाई, इसका की मतलब होंगे है इसका मतलब होंगे है दोस्तों जदों कोई व्यक्ति किसी मुसीबत विच होवे जे मुसीबत हो चुके जे निकलना भी चाहे तो फिर भी मुसीबत ही नज़र आवे, अगे खूह ते पिछे खाई। नेक्स्ट है दोस्तों अंदर होवे सच तां कोठे चढ़ के कच, अंदर होवे सच तां कोठे चढ़ के नच, इसका मतलब होंगे दोस्तों सच्चे आदमी नूं डर डर लुक लुक बैण की लोड़ नहीं होंगी, अंदर होवे सच तां कोठे चढ़ के नच। नेक्स्ट देखते हैं दोस्तों, नेक्स्ट है असरफियां दी लुट ते कोलियां उत्ते मोहर, असरफियां दी लुट ते कोलियां उत्ते मोहर, इसका मतलब होंगे दोस्तों घटिया चीज़ां नूं संभाल संभाल के रखना ते वधिया शयां दी परवाह ना करनी। नेक्स्ट है दोस्तों अकल दा अन्ना पर गंढ दा पूरा, इसका मतलब होंगे है दोस्तों जिहड़ा तनाड़ होवे ते नाल ही मूर्ख होवे उस बारे वरत्या जांदा है अकल दा अन्ना पर गंढ दा पूरा। नेक्स्ट है दोस्तों अकल बिना खूह खाली, जे किसी मनुख नूं अकल नहीं तां उसके सारे गुण व्यर्थ हो जाते हैं दोस्तों। नेक्स्ट देखते हैं दोस्तों, नेक्स्ट है अखां ती नूं सुणावां नूं नूं, इसका मतलब होंगे दोस्तों जदों किसी नूं कोई गल ऐसे दे रूप च कही जाए। नेक्स्ट है दोस्तों आप भला तां जग भला, जो कोई व्यक्ति आप चंगा होवे तां उसनूं सारी दुनिया चंगी नज़र आउंदी है। नेक्स्ट दोस्तों अपना ही नाम भरे ते कुड़मां अगे की करे, अपना ही नाम भरे तां कुड़मां अगे की करे, इसका मतलब होंदा दोस्तों जदों अपना ही गुजारा ना होवे तां किसे होर दी सहायता भला किवें कीती जा सकदी है। नेक्स्ट देखदे हां दोस्तों, नेक्स्ट है दोस्तों गल पिया ढोल बजाउणा पैंदा है, इसका मतलब होंदा दोस्तों सिर पिया काम औखे हो के भी करना पैंदा है। नेक्स्ट है दोस्तों गंगा गए तां गंगा राम, जमुना गए तां जमुना दास,
ਇਸਦਾ ਮਤਲਬ ਹੁੰਦਾ ਦੋਸਤੋ ਮੌਕੇ ਅਨੁਸਾਰ ਬਦਲ ਜਾਣਾ। ਨੈਕਸਟ ਹੈ ਦੋਸਤੋ ਘਰ ਸਭ ਤੋਂ ਉੱਤਮ ਪੂਰਵ ਭਾਵੇਂ ਪੱਛਮ, ਘਰ ਸਭ ਤੋਂ ਉੱਤਮ ਪੂਰਵ ਭਾਵੇਂ ਪੱਛਮ, ਇਸਦਾ ਮਤਲਬ ਹੁੰਦਾ ਦੋਸਤੋ ਜੋ ਸੁੱਖ ਛਿੱਜੂ ਦੇ। ਇਸਦਾ ਇੱਕ ਹੋਰ ਵੀ ਅਖਾਣ ਹੁੰਦਾ ਦੋਸਤੋ, ਇਹ ਸੇਮ ਹੀ ਨੇ, ਜੋ ਸੁੱਖ ਛਿੱਜੂ ਦੇ ਚਵਾਰੇ ਨਾ ਬਲਖ ਨਾ ਬੁਖਾਰੇ, ਇਹ ਦੋਨੋਂ ਸੇਮ ਹੀ ਨੇ ਦੋਸਤੋ। ਇਹਨਾਂ ਦਾ ਮਤਲਬ ਕੀ ਹੁੰਦਾ ਹੈ, ਜੋ ਸੁੱਖ ਆਨੰਦ ਘਰ ਵਿੱਚ ਮਿਲ ਸਕਦਾ ਹੈ ਦੋਸਤੋ ਉਹ ਬਾਹਰ ਨਹੀਂ ਮਿਲਦਾ, ਇਹ ਇਸਦਾ ਮੀਨਿੰਗ ਹੋ ਜਾਏਗਾ ਦੋਸਤੋ। ਜੋ ਸੁੱਖ ਆਨੰਦ ਘਰ ਵਿੱਚ ਮਿਲ ਸਕਦਾ ਹੈ ਉਹ ਬਾਹਰ ਨਹੀਂ ਮਿਲਦਾ, ਯਾਨੀ ਕਿ ਘਰ ਸਭ ਤੋਂ ਉੱਤਮ ਪੂਰਵ ਭਾਵੇਂ ਪੱਛਮ, ਉਸਦਾ ਵੀ ਇਹ ਅਰਥ ਹੋ ਜਾਏਗਾ ਦੋਸਤੋ। ਅਤੇ ਜੋ ਸੁੱਖ ਛੱਜੂ ਦੇ ਚਬਾਰੇ ਨਾ ਬਲਖ ਨਾ ਬੁਖਾਰੇ, ਇਹ ਵੀ ਦੋਸਤੋ ਸੇਮ ਹੀ ਨਹੀਂ, ਇਹਦੇ ਵਿੱਚ ਇਹ ਦੋਨੋਂ ਨਹੀਂ। ਨੈਕਸਟ ਹੈ ਦੋਸਤੋ ਦੇਸੀ ਟੱਟੂ ਖੁਰਾਸਾਨੀ ਦੁਲਤੇ, ਇਸਦਾ ਮਤਲਬ ਹੁੰਦਾ ਹੈ ਦੋਸਤੋ ਵਿਦੇਸੀਆਂ ਦੀ ਨਕਲ ਕਰਨਾ ਜੋ ਅਡੁਕਵੀਂ ਪ੍ਰਤੀਤ ਹੋਵੇ। ਦੇਣਾ ਭਲਾ ਨਾ ਬਾਪ ਦਾ ਬੇਟੀ ਭਲੀ ਨਾ ਇੱਕ, ਇਸਦਾ ਮਤਲਬ ਹੁੰਦਾ ਹੈ ਦੋਸਤੋ ਕਰਜ਼ਾ ਪਿਓ ਪਾਸੋਂ ਲਿਆ ਵੀ ਮਾੜਾ ਹੁੰਦਾ ਹੈ, ਕਿ ਇੱਕ ਵੀ ਮਾਪਿਆਂ ਲਈ ਚਿੰਤਾ ਦਾ ਦੁੱਖ ਦਾ ਕਾਰਨ ਹੁੰਦੀ ਹੈ। ਨੈਕਸਟ ਹੈ ਦੋਸਤੋ ਤੋਤੇ ਮੂੰਹ ਚਪੇੜ ਪਈ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਦੋਸਤੋ। ਜਦ ਕੋਈ ਬੰਦਾ ਕਿਸੇ ਸ਼ੈਅ ਦੀ ਬਹੁਤ ਆਸ ਲਾ ਕੇ ਇਹ ਬੈਠਾ ਅਤੇ ਉਸਨੂੰ ਲੈਣ ਵਰਤਣ ਦੀ ਤਿਆਰੀ ਕਰ ਬੈਠੇ, ਪਰ ਐਨ ਵੇਲੇ ਉਸਨੂੰ ਨਿਰਾਸ਼ ਹੋਣਾ ਪਵੇ, ਤਾਂ ਕਹਿੰਦੇ ਨੇ ਤੋਤੇ ਮੂੰਹ ਚਪੇੜ ਪਈ। ਹੁਣ ਦੋਸਤੋ ਨੈਕਸਟ ਦੇਖਦੇ ਹਾਂ। ਨੈਕਸਟ ਹੈ ਦੋਸਤੋ ਆਪੇ ਹੀ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ, ਆਪੇ ਹੀ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜਾਣ, ਇਸਦਾ ਮਤਲਬ ਹੁੰਦਾ ਦੋਸਤੋ ਜਿਸ ਵਿੱਚ ਗੁਣ ਤਾਂ ਨਾ ਹੋਣ ਪਰ ਆਪੇ ਆਪਣਿਆਂ ਅਤੇ ਆਪਣੀਆਂ ਦੀਆਂ ਤਾਰੀਫਾਂ ਕਰੀ ਜਾਵੇ। ਜਿਸ ਵਿੱਚ ਗੁਣ ਤਾਂ ਨਾ ਹੋਣ ਦੋਸਤੋ ਪਰ ਆਪੇ ਆਪਣਿਆਂ ਦੀਆਂ ਤਾਰੀਫਾਂ ਕਰੀ ਜਾਵੇ, ਉਸਨੂੰ ਕਿਹਾ ਜਾਂਦਾ ਹੈ ਆਪੇ ਹੀ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜਿਉਣ। ਨੈਕਸਟ ਹੈ ਦੋਸਤੋ ਆਡੇ ਹੋਰ ਘਰ ਕੁੜਕੁੜ ਸਾਡੇ ਘਰ, ਇਸਦਾ ਮਤਲਬ ਹੁੰਦਾ ਦੋਸਤੋ ਸੁੱਖ ਸਹਾਇਤਾ ਹੋਰਾਂ ਨੂੰ ਦੇਣੀ ਅਤੇ ਖੇਚਲ ਪਾਉਣੀ ਹੋਰਾਂ ਨੂੰ। ਨੈਕਸਟ ਹੈ ਦੋਸਤੋ ਔਂਤਰ ਨਖੱਤਰ ਨਾ ਮੂਲੀ ਨਾ ਪੱਤਰ, ਔਂਤਰ ਨਖੱਤਰ ਨਾ ਮੂਲੀ ਨਾ ਪੱਤਰ, ਇਸਦਾ ਮਤਲਬ ਹੁੰਦਾ ਦੋਸਤੋ ਸੰਤਾਨਹੀਨ ਮਨੁੱਖ। ਨੈਕਸਟ ਲਿਖਦੇ ਹਾਂ ਦੋਸਤੋ, ਨੈਕਸਟ ਹੈ ਆਪਣੀ ਅੱਖ ਪਰਾਇਆ ਢੇਲਾ, ਪਰਾਇਆ ਡੇਲਾ, ਆਪਣੀ ਅੱਖ ਪਰਾਇਆ ਡੇਲਾ, ਇਸਦਾ ਮਤਲਬ ਹੁੰਦਾ ਦੋਸਤੋ ਜਦੋਂ ਕੋਈ ਆਪਣੀ ਚੀਜ਼ ਨੂੰ ਦੂਜਿਆਂ ਦੇ ਮੁਕਾਬਲੇ ਬਿਹਤਰੀਨ ਬਿਆਨ ਕਰੀ ਜਾਵੇ, ਤਾਂ ਇਸ ਲਈ ਵਰਤਿਆ ਜਾਂਦਾ ਆਪਣੀ ਅੱਖ ਪਰਾਇਆ ਡੇਲਾ। ਆਪਣੀਆਂ ਜੁੱਤੀਆਂ ਅਤੇ ਆਪਣਾ ਸਿਰ, ਆਪਣੇ ਹੱਥੀਂ ਆਪਣਾ ਨੁਕਸਾਨ ਕਰਨਾ, ਆਪਣੇ ਹੱਥੀਂ ਆਪਣਾ ਨੁਕਸਾਨ ਕਰਨਾ, ਆਪਣੀਆਂ ਜੁੱਤੀਆਂ ਅਤੇ ਆਪਣਾ ਸਿਰ, ਆਪਣਾ ਆਪਣੇ ਘਰ ਪਕਾਈ ਨਾ ਅਤੇ ਸਾਡੇ ਘਰ ਆਈ ਨਾ, ਇਸਦਾ ਮਤਲਬ ਹੁੰਦਾ ਦੋਸਤੋ ਅਗਲੇ ਨੂੰ ਅਜਿਹੇ ਲਾਰੇ ਲਾਈ ਜਾਣੇ ਕਿ ਉਹਦਾ ਕੰਮ ਆਪ ਕਰਨਾ ਅਤੇ ਨਾ ਹੀ ਉਹਨੂੰ ਆਪ ਕਰ ਲੈਣ ਦੇਣਾ, ਨਾ ਤਾਂ ਆਪ ਕਰਨਾ ਅਤੇ ਨਾ ਹੀ ਅਗਲੇ ਨੂੰ ਆਪ ਕਰਨ ਦੇਣਾ। ਨੈਕਸਟ ਹੈ ਦੋਸਤੋ ਅੰਨਾ ਕੀ ਪਾਲੇ ਦੋ ਅੱਖਾਂ, ਇਸਦਾ ਮਤਲਬ ਹੁੰਦਾ ਹੈ ਕਿਸੇ ਵਿਅਕਤੀ ਨੂੰ ਆਪਣੀ ਮਨਪਸੰਦ ਦੀ ਚੀਜ਼ ਲੱਭ ਜਾਵੇ ਤਾਂ ਵਰਤਦੇ ਨੇ, ਅੰਨਾ ਕੀ ਪਾਲੇ ਦੋ ਅੱਖਾਂ, ਅੰਨਿਆਂ 'ਚ ਕਾਣਾ ਰਾਜਾ, ਮੂਰਖਾਂ ਵਿੱਚ ਥੋੜ੍ਹੇ ਸਿਆਣੇ ਦੀ ਵੀ ਕਦਰ ਪੈ ਜਾਂਦੀ ਹੈ, ਆਇਆ ਬੀਬੀਆਂ ਦਾ ਵਾਰਾ ਉੱਜੜ ਕੇ ਤਖ਼ਤ ਹਜ਼ਾਰਾ, ਇਸਦਾ ਮਤਲਬ ਹੁੰਦਾ ਹੈ ਦੋਸਤੋ ਜਦੋਂ ਕਿਸੇ ਦੇ ਖਾਣ ਪੀਣ ਜਾਂ ਲੈਣ ਦੀ ਵਾਰੀ ਆਉਣ 'ਤੇ ਕੋਈ ਵਸਤੂ ਖਤਮ ਹੋ ਜਾਵੇ ਤਾਂ ਬੋਲਿਆ ਜਾਂਦਾ ਹੈ ਆਇਆ ਬੀਬੀਆਂ ਦਾ ਵਾਰਾ ਉੱਜੜ ਗਿਆ ਤਖ਼ਤ ਹਜ਼ਾਰਾ। ਨੈਕਸਟ ਲਿਖਦੇ ਹਾਂ ਦੋਸਤੋ, ਨੈਕਸਟ ਹੈ ਸੌ ਦਈਏ ਜੀ ਦੀ ਨਾ ਪੁੱਤ ਦੀ ਨਾ ਧੀ ਦੀ, ਸੌ ਦਈਏ ਜੀ ਦੀ ਨਾ ਪੁੱਤ ਦੀ ਨਾ ਧੀ ਦੀ, ਇਸਦਾ ਮਤਲਬ ਕੀ ਹੁੰਦਾ ਹੈ ਦੋਸਤੋ, ਇਹਦਾ ਮਤਲਬ ਹੁੰਦਾ ਹੈ ਆਦਮੀ ਆਪਣੇ ਆਪ ਬਾਰੇ ਹੀ ਕਿਸੇ ਗੱਲ ਦਾ ਭਰੋਸਾ ਦਵਾ ਜਾਂ ਜ਼ਿੰਮੇਵਾਰੀ ਉਠਾ ਸਕਦਾ ਹੈ, ਹੋਰ ਕਿਸੇ ਦੇ ਮਨ ਦਾ ਕੋਈ ਪਤਾ ਨਹੀਂ ਹੁੰਦਾ। ਆਦਮੀ ਆਪਣੇ ਬਾਰੇ ਹੀ ਕਿਸੇ ਗੱਲ ਦਾ ਭਰੋਸਾ ਦਵਾ ਸਕਦਾ ਹੈ, ਜ਼ਿੰਮੇਵਾਰੀ ਉਠਾ ਸਕਦਾ ਹੈ, ਹੋਰ ਕਿਸੇ ਦੇ ਮਨ ਦਾ ਕੋਈ ਪਤਾ ਨਹੀਂ ਹੁੰਦਾ।
समुंदर च मोतियां दा काल, इसका मतलब होंदा है सब कुछ होंदे हुए भी रोंदे रहना जां होंदिया सुंदिया कंजूसी करनी, सरफा करके सुती आटा खा गई कुत्ते। इसका मतलब होंदा दोस्तों जब कोई सोम बचत करे पर नुकसान वध हो जाए। नैक्सट देखते हैं, नैक्सट दोस्तों सस नाल आपे वोट ही प्रधान, सस नाल आपे वोट ही प्रधान। जदों किसी मनुख नूं समाजिक जां परिवारक रोक टोक ना होवे, वो अपनी मनमर्जी नाल कोई भी काम करे, कोई पुछण गिछण वाला ना होवे, तां उस लई कहा जांदा है सस नाल आपे वोट ही प्रधान। सज्जणा दे लारे सदा कुवारे, जदों कोई मनुख लारे ला के अंत विच काम करनो कोरा जवाब दे देवे तां कहिंदे ने सज्जणा दे लारे सदा कुवारे। सद्दी ना बुलाई मैं लड़ी दी ताई, ये एग्जाम विच आ चुके हैं दोस्तों, ये प्रीवियस ईयर एग्जाम विच आया हुआ क्वेश्चन है। सद्दी ना बुलाई मैं लड़ी दी ताई, जब कोई किसी काम विच वाधू दखल देवे ते बदोबदी हड़पे च बनन दे जतन करे। सप्प नूं सप्प लड़े ते व्यो किन जड़े, सप्प नूं सप्प लड़े ते व्यो किन जड़े। जदों दो इक्को जिहे कपुत्ते आदमी आपस विच लड़न लग जाण तां आखदे ने कि भाई भाई वेखीए दोहां विचों किस नूं नुकसान पहुँचदा है। सभे भेड़ां मूँह कालियां, जिथे सारे दे सारे बंदे ही भेड़े होण उस लई वरत्या जांदा है सभे भेड़ां मूँह कालियां। सारी रात पन्नी ते कुड़ी जमी अन्नी, इसका मतलब होंदा है मेहनत तकलीफ बहुत बहुत वधेरे ते सिट्टा बहुत घटिया। नैक्सट देखते हैं, सिर ते नहीं कुंडा, सिर ते नहीं कुंडा ते हाथी हुरे लुंडा। जब किसी नूं रोकण वरजण वाला कोई ना होवे ते ओह बेलगाम घोड़े वांग जिधर जी करे तुरिया फिरे ते जो जी करे करदा फिरे। सिर ते नहीं कुंडा ते हाथी फिरे लुंडा, जब किसी नूं रोकण वरजण वाला कोई ना होवे ते ओह बेलगाम घोड़े वांग जिधर जी करे उसे पासे तुरिया फिरे। नैक्सट दोस्तों, सिरों गंजी अंगियां दा जोड़ा, लोड़ तो वध चीज़ां रखण वाले लिखिया जाता है सिरों गंजी ते कंगियां दा जोड़ा। सौ सुनियार दी ते इक लोहार दी, माड़े आदमी सौ सट्टा मार के उन्ना नुकसान नहीं कर सकते जिन्ना तगड़ा आदमी इको सट्ट नाल कर सकता है। नैक्सट देखते हैं, हसदा प्यो दा ते रोंदा मां दा। नफे वाले काम विच हर कोई भाईवाल बनना चाहता है परंतु घाटे वाले कोई भी साथ नहीं दिंदा। हसदा प्यो दा ते रोंदा मां दा, नफे वाले काम विच हर कोई भाईवाल बनना चाहता है परंतु घाटे वाले काम विच कोई भी साथ नहीं दिंदा। नैक्सट है, हथ कंगन नूं आरसी की, पढ़े लिखे नूं फारसी की। आरसी दा मतलब होंदा दोस्तों शीशा, हथ कंगन नूं आरसी की, पढ़े लिखे नूं फारसी की। इसका मतलब होंदा है सामने की कई चीज़ लई किसी प्रमाण की लोड़ नहीं। हाथी लंघ गया ते पूछ बाकी रह गई, काम दा बहुता वडेरा ते औखा हिस्सा मुक गया, एवं थोड़ा ते मामूली जा रह जावे, बहुत सारा काम खत्म हो जावे दोस्तों ते मुक जावे ते थोड़ा जा काम रह जावे, तां उस लई कहिंदे ने हाथी लंघ गया ते पूछ बाकी रह गई। नैक्सट देखते हैं, नैक्सट है, हथ कार वल दिल यार वल, हथ कार वल दिल यार वल। काम करदिआं भी प्यारे रब का ख्याल रखना, मतलब काम करदिआं भी प्यारे यानी कि रब का ख्याल रखा जाना। हथ कार वल दिल यार वल, हथ नूं हथ पछाड़दा है, इसका मतलब होंदा है जे किसी नाल चंगा वरतोंगे तां अगों ओह भी चंगा वरतेगा। हत्थां नाल दित्तियां दंदां नाल खोलणियां पैंदियां हन, इसका मतलब होंदा है कम विगड़
ਵਿਗੜ ਤਾਂ ਸਹਿਜ ਹੀ ਜਾਂਦੇ ਨੇ, ਪਰ ਵਿਗੜੇ ਕੰਮਾਂ ਨੂੰ ਠੀਕ ਕਰਨਾ ਬੜਾ ਔਖਾ ਹੁੰਦਾ ਹੈ। ਨੈਕਸਟ ਦੇਖਦੇ ਹਾਂ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ, ਹਰ ਥਾਂ ਖੜਪੇ 'ਚ ਚੌਧਰੀ ਬਣਿਆ ਰਹਿਣ ਵਾਲਾ ਆਦਮੀ। ਹਰ ਥਾਂ ਜੋ ਆਦਮੀ ਅੱਗੇ ਰਹਿੰਦਾ ਹੈ, ਦੋਸਤੋ ਚੌਧਰੀ ਬਣਿਆ ਰਹਿੰਦਾ ਹੈ, ਉਸ ਲਈ ਕਿਹਾ ਜਾਂਦਾ ਹੈ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ। ਨੈਕਸਟ ਹੈ ਦੋਸਤੋ, ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ, ਨਕਾਰੇ ਆਦਮੀ ਤੋਂ ਵੱਡੇ ਕੰਮ ਦੀ ਆਸ ਨਹੀਂ ਰੱਖੀ ਦੀ। ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ, ਨਕਾਰੇ ਆਦਮੀ ਤੋਂ ਵੱਡੇ ਕੰਮ ਦੀ ਆਸ ਨਹੀਂ ਰੱਖੀ ਦੀ। ਨੈਕਸਟ ਹੈ ਦੋਸਤੋ, ਉੱਜੜੇ ਬਾਗਾਂ ਦੇ ਗਾਲੜ ਪਟਵਾਰੀ। ਇਹ ਪਟਵਾਰੀ ਦੇ ਐਗਜ਼ਾਮ ਵਿੱਚ ਹੀ ਪੁੱਛਿਆ ਗਿਆ ਸੀ ਦੋਸਤੋ, 2016 ਦੇ ਐਗਜ਼ਾਮ ਵਿੱਚ ਪੁੱਛਿਆ ਗਿਆ ਸੀ। ਪ੍ਰੀਵੀਅਸ ਈਅਰ ਐਗਜ਼ਾਮ ਹੋਇਆ ਸੀ 2021 ਤੋਂ, ਜੋ ਪਿਛਲਾ ਐਗਜ਼ਾਮ ਸੀ 2021 'ਚ ਹੋਇਆ ਪਟਵਾਰੀ ਦਾ ਐਗਜ਼ਾਮ। ਇਸ ਤੋਂ ਇੱਕ ਪਹਿਲਾਂ ਐਗਜ਼ਾਮ ਹੋਇਆ ਸੀ 2016 ਦੇ ਵਿੱਚ ਸ਼ਾਇਦ ਹੋਇਆ ਸੀ, ਉਸ ਦੇ ਵਿੱਚ ਹੀ ਕੁਸ਼ਚਨ ਪੁੱਛਿਆ ਗਿਆ ਸੀ ਉੱਜੜੇ ਬਾਗਾਂ ਦੇ ਗਾਲੜ ਪਟਵਾਰੀ। ਇਸ ਦਾ ਮਤਲਬ ਹੁੰਦਾ ਦੋਸਤੋ, ਜਦ ਕਿਸੇ ਨਕਸ ਮੁਲਕ ਸ਼ਹਿਰ ਦਾ ਕੋਈ ਮਾਮੂਲੀ ਜਿਹਾ ਆਦਮੀ ਮਾਲਕ ਬਣ ਜਾਵੇ, ਤਾਂ ਉਸ ਲਈ ਕਿਹਾ ਜਾਂਦਾ ਹੈ ਉੱਜੜੇ ਬਾਗਾਂ ਦੇ ਗਾਲੜ ਪਟਵਾਰੀ। ਨੈਕਸਟ ਦੇਖਦੇ ਹਾਂ, ਰੱਸੀ ਸੜ ਗਈ ਪਰ ਵਾਲ ਨਾ ਗਿਆ। ਇਸ ਦਾ ਮਤਲਬ ਹੁੰਦਾ ਹੈ, ਜਦ ਕੋਈ ਪਹਿਲਾਂ ਅਮੀਰ ਜਾਂ ਉੱਚੀ ਪਦਵੀ ਵਾਲਾ ਅਤੇ ਆਕੜ ਖਾਂ ਹੋਵੇ, ਅਤੇ ਫਿਰ ਗਰੀਬ ਹੋ ਜਾਵੇ ਜਾਂ ਪਦਵੀ ਤੋਂ ਲੱਥ ਜਾਵੇ ਪਰ ਆਕੜ ਨਾ ਚੜ੍ਹੇ, ਤਾਂ ਕਹਿੰਦੇ ਹਨ ਰੱਸੀ ਸੜ ਗਈ ਪਰ ਵਾਲ ਨਾ ਗਿਆ। ਇਸ ਦਾ ਮਤਲਬ ਹੁੰਦਾ ਹੈ, ਜਦ ਕੋਈ ਪਹਿਲਾਂ ਅਮੀਰ ਜਾਂ ਉੱਚੀ ਪਦਵੀ ਵਾਲਾ ਆਦਮੀ ਆਕੜ ਖਾਂ ਹੋਵੇ, ਅਤੇ ਫਿਰ ਗਰੀਬ ਹੋ ਜਾਵੇ ਪਦਵੀ ਜਾਂ ਪਦਵੀ ਤੋਂ ਲੱਥ ਜਾਵੇ। ਪਹਿਲਾਂ ਦੋਸਤੋ ਕੋਈ ਬੰਦਾ ਅਮੀਰ ਹੋਵੇ ਅਤੇ ਬਾਅਦ ਵਿੱਚ ਗਰੀਬ ਹੋ ਜਾਵੇ, ਤਾਂ ਉਸ ਲਈ ਵਰਤਿਆ ਜਾਂਦਾ ਹੈ ਕਿ ਉਹ ਆਕੜ ਨਾ ਛੱਡੇ, ਤਾਂ ਉਸ ਲਈ ਵਰਤਿਆ ਜਾਂਦਾ ਹੈ ਰੱਸੀ ਸੜ ਗਈ ਪਰ ਵਾਲ ਨਾ ਗਿਆ। ਰੱਬ ਬਣਾਈ ਜੋੜੀ ਇੱਕ ਅੰਨਾ ਇੱਕ ਕੌੜੀ। ਇਸ ਦਾ ਮਤਲਬ ਹੁੰਦਾ ਹੈ, ਜਦੋਂ ਦੋ ਨਿਕੰਮੇ ਬੰਦਿਆਂ ਦਾ ਆਪਸ 'ਚ ਮੇਲ ਹੋ ਜਾਵੇ ਤਾਂ ਵਰਤਿਆ ਜਾਂਦਾ ਹੈ ਰੱਬ ਬਣਾਈ ਜੋੜੀ ਇੱਕ ਅੰਨਾ ਇੱਕ ਕੌੜੀ। ਰੰਨਾਂ ਵਿੱਚ ਪਹਿਲਾਂ ਇਹ ਵਰਤਿਆ ਜਾਂਦਾ, ਜਦੋਂ ਬਹੁਤ ਸਾਰੀਆਂ ਔਰਤਾਂ ਵਿੱਚ ਕੋਈ ਮਰਦ ਹੋਵੇ ਤਾਂ ਉਹਦੇ ਲਈ ਵਰਤਿਆ ਜਾਂਦਾ ਹੈ ਰੰਨਾਂ ਵਿੱਚ ਰੰਨਾ। ਨੈਕਸਟ ਦੇਖਦੇ ਹਾਂ, ਹੀਲੇ ਰਿਜਕ ਬਹਾਨੇ ਮੌਤ। ਹੀਲੇ ਰਿਜਕ ਬਹਾਨੇ ਮੌਤ, ਹੱਥ ਪੈਰ ਹਿਲਾਇਆਂ ਬਿਨਾ ਕੁਝ ਨਹੀਂ ਬਣਦਾ। ਹੀਲੇ ਰਿਜਕ ਬਹਾਨੇ ਮੌਤ ਦਾ ਮਤਲਬ ਹੁੰਦਾ ਦੋਸਤੋ, ਹੱਥ ਪੈਰ ਹਿਲਾਇਆਂ ਬਿਨਾ ਕੁਝ ਨਹੀਂ ਬਣਦਾ। ਨੈਕਸਟ ਹੈ ਦੋਸਤੋ, ਕਰੇ ਕੋਈ ਭਰੇ ਕੋਈ। ਜਦੋਂ ਦੇਸੀ ਬੰਦੇ ਦੀ ਸਜ਼ਾ, ਦੋਸ਼ੀ ਬੰਦੇ ਦੀ ਸਜ਼ਾ ਕਿਸੇ ਬੇਦੋਸ਼ ਬੰਦੇ ਨੂੰ ਭੁਗਤਣੀ ਪਵੇ, ਤਾਂ ਕਿਹਾ ਜਾਂਦਾ ਹੈ ਕਰੇ ਕੋਈ ਅਤੇ ਭਰੇ ਕੋਈ। ਨੈਕਸਟ ਹੈ ਦੋਸਤੋ, ਕਦੇ ਤੋਲਾ ਕਦੇ ਮਾਸਾ, ਉਹਦੀ ਗੱਲ ਦਾ ਕੀ ਪਰਵਾਸਾ। ਇਸ ਦਾ ਮਤਲਬ ਹੁੰਦਾ ਹੈ, ਜਿਹੜਾ ਆਦਮੀ ਕਦੇ ਕੁਝ ਕਹੇ ਅਤੇ ਕਦੇ ਕੁਝ, ਕਦੇ ਵੱਡੇ ਇਕਰਾਰ ਕਰੇ ਅਤੇ ਕਦੇ ਮਨਸੂਬੇ ਬੰਨੇ, ਅਤੇ ਕਦੇ ਢੇਰੀ ਲਾ ਕੇ ਬਹਿ ਜਾਵੇ, ਅਤੇ ਉਹਦੇ ਇਕਰਾਰਾਂ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਦੋਸਤੋ। ਕਦੇ ਤੋੜਾ ਕਦੇ ਮਾਸਾ, ਉਹਦੀ ਗੱਲ ਦਾ ਕੀ ਪਰਵਾਸਾ। ਜਿਹੜਾ ਆਦਮੀ ਕਦੇ ਕੁਝ ਕਵੇ ਅਤੇ ਕਦੇ ਕੁਝ ਕਵੇ, ਉਹਦੇ ਇਕਰਾਰਾਂ ਉੱਤੇ ਮਨਸੂਬੇ ਬੰਨੇ ਅਤੇ ਕਦੇ ਢੇਰੀ ਲਾ ਕੇ ਬਹਿ ਜਾਵੇ, ਉਹਦੇ ਇਕਰਾਰਾਂ 'ਤੇ ਉਹਨੂੰ ਭਰੋਸਾ ਨਹੀਂ ਕੀਤਾ ਜਾ ਸਕਦਾ ਦੋਸਤੋ ਉਹਦੇ ਉੱਤੇ, ਉਸ ਲਈ ਵਰਤਿਆ ਜਾਂਦਾ ਹੈ ਕਦੇ ਤੋੜਾ ਕਦੇ ਮਾਸਾ, ਉਹਦੀ ਗੱਲ ਦਾ ਕੀ ਪਰਵਾਸਾ। ਨੈਕਸਟ ਲਿਖਿਆ ਦੋਸਤੋ, ਨੈਕਸਟ ਹੈ ਕਿੱਥੇ ਰਾਜਾ ਪੌਲੀ ਅਤੇ ਕਿੱਥੇ ਗੰਗੂ ਤੇਲੀ। ਇਸ ਦਾ ਮਤਲਬ ਹੁੰਦਾ ਹੈ, ਮਾੜੇ ਗਰੀਬ ਬੰਦੇ ਤਕੜੇ ਧਨਾਡਿਆਂ ਦੀ ਰੀਸ ਨਹੀਂ ਕਰ ਸਕਦੇ। ਨੈਕਸਟ ਹੈ ਦੋਸਤੋ, ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ। ਬੁਰੇ ਕੰਮ ਦੇ ਬੁਰੇ ਹਿੱਸੇਦਾਰ ਨਾਲ ਬਦਨਾਮੀ ਹੀ ਮਿਲੇਗੀ। ਨੈਕਸਟ ਹੈ ਦੋਸਤੋ, ਖਾਣ ਪੀਣ ਨੂੰ ਬਾਂਦਰੀ ਅਤੇ ਡੰਡੇ ਖਾਣ ਨੂੰ ਰਿੱਛ ਜਾਂ ਫਾਹੇ ਚੜ੍ਹਨ ਨੂੰ ਰਿੱਛ। ਖਾਣ ਇੱਕ ਦਾ ਹੋਰ ਵੀ ਹੁੰਦਾ ਹੈ ਦੋਸਤੋ, ਦੋ ਅਖਾਣੇ, ਖਾਣ ਪੀਣ ਨੂੰ ਭਾਗ ਭਰੀ ਅਤੇ ਧੋਣ ਭਗਾਉਣ ਨੂੰ ਜੁੰਮਾ। ਇਹ ਦੋ ਹੁੰਦੇ ਨੇ ਦੋਸਤੋ, ਇਹਨਾਂ ਦੋਨਾਂ ਦਾ ਇੱਕੋ ਹੀ ਮੀਨਿੰਗ ਹੋਏਗਾ, ਖਾਣ ਪੀਣ ਨੂੰ ਬਾਂਦਰੀ ਅਤੇ ਫਾਹੇ ਚੜ੍ਹਨ ਨੂੰ ਰਿੱਛ, ਅਤੇ ਖਾਣ ਪੀਣ ਨੂੰ ਭਾਗ ਭਰੀ ਅਤੇ ਧੋਣ ਭਗਾਉਣ ਨੂੰ ਜੁੰਮਾ। ਕਮਾਏ ਕੋਈ ਅਤੇ ਖਾਵੇ ਕੋਈ,
मेहनत मजदूरी कोई करे पर फल कोई होर ही खावे। इस लई वरत्या जांदा है खाण पीण नूं बांदरी ते फाहे चढ़न नूं रिछ। नैक्सट लिख रहे हैं दोस्तों, नैक्सट है घर दा भेती लंका ढाई। घर दा भेती ज़्यादा खतरनाक हुंदा है दोस्तों, घर दा भेती ज़्यादा खतरनाक हुंदा है। घर फूक तमाशा वेखना अपना नुकसान करके खुश होना, उस लई कहा जांदा है कि घर फूक तमाशा वेखना। घर वाले घर नहीं होर किसी का डर नहीं, सिर ते नहीं कुंडा ते हाथी फिरे लुंडा। इन्हां दोनों का मीनिंग सेम ही हुंदा है दोस्तों, घर वाले घर नहीं तो होर किसी का डर नहीं, यानी कि किसी भी तो नहीं डरना, मतलब कोई होवे ना तो उहदी जगह ते आप हो। इस तरीके नाल दोस्तों घर वाले घर नहीं होर किसी का डर नहीं, सिर ते नहीं कुंडा ते हाथी फिरे लुंडा, जिवें कि इह असीं इसे वीडियो विच पिछे देखिया सी दोस्तों। नैक्सट देख रहे हैं दोस्तों, नैक्सट है चमड़ी जावे दमड़ी ना जावे। इसका मतलब होंदा है जिहड़ा कंजूस बंदा वध तो वध अकियाई चल के भी पैसा बचाउण दा यतन करे उस ते घटाउंदे हन। जिहड़ा कंजूस बंदा वध तो वध अकियाई चल के भी पैसा बचाउण दा यतन करे चमड़ी जाए पर दमड़ी ना जाए। चढ़िया सौ ते लत्था पौ, बहुता करजा चढ़न ते बंदा बेपरवाह हो जाता है। चक्की का पीठा चंगा ते दंदा का पीठा मंदा, मेहनत करके कमाया मंग मंग के लैण नालों चंगा है, मंगण नालों मंजूरी चंगी। नैक्सट ले रहे हैं, नैक्सट है दोस्तों चादर तो बाहर पैर कढ़ने आमदन तो वध खर्च करना। चादर वेख के पैर पसारने आमदन अनुसार खर्च करना, दोनों इंपोर्टेंट ने दोस्तों। चादर तो बाहर पैर कढ़ने मतलब आमदन तो वध खर्च करना, जिनी आमदन हो उस तो ज़्यादा खर्चा करना। चादर तो बाहर पैर कढ़ने, चादर वेख के पैर पसारने आमदन के अनुसार ही खर्च करना, जिनी आमदन है उस दे अनुसार खर्च करना। चादर वेख के पैर पसारने। नैक्सट है चार दिन की चांदनी फिर हनेरी रात। दुनिया में सुख थोड़ा है तो दुख बहुता, थोड़े दिन सुख ले लगे फिर दुख दे डेरे ला ले। नैक्सट देखते हाँ, चिड़ी ने दुध लिया, किसी अणहोनी गल कर वखलाना चिड़ी का दुध लिया के बराबर है। चिड़ी का दुध लिया मतलब किसी अणहोनी गल कर वखलाना। चोरू चुका चौधरी गुड्डी रैन प्रधान, ये भी शायद एग्जाम के PVCR एग्जाम पूछे गए क्वेश्चन है दोस्तों। चोरू चक्का चौधरी गुड्डी रैन प्रधान, जद लुच्चे लंदे आदमी किसी थान के चौधरी बन जाण ते भले मानसा की कुछ प्रतीत ना रहे, तो कहा जाता है चोरू चक्का चौधरी गुड्डी रैन प्रधान। जद लुच्चे लंदे आदमी किसी थान के चौधरी बन जाण ते भले मानसा की कुछ प्रतीत ना रहे, तो उस लई वरत्या जाता है चोर नालों पंड काली। इसका मतलब होंदा है जदों असली बंदे की थान कोई होर बंदा काली करे, चोर नालों पंड काली। नैक्सट देखते हैं, नैक्सट है दोस्तों चोरी चोरी ते उत्तों सीना जोरी। जदों कोई गलती करन तो बाद आकड़ दिखावे तो वरतदे ने चोरी ते उत्ते सीना जोरी। जदों कोई गलती करन तो बाद आकड़ दिखावे तो उस लई वरत्या जाता है चोरी ते उत्तों सीना जोरी। छद का बोले छाननी की बोले, इसका मतलब होंगे है दोस्तों जब कोई ऐबा नुकसान वाला बंदा अपने नालों चंगेतियां दे नुक्स कढ़े ते ऐब फोले तो कहा कहिंदे ने छद का बोले छाननी की बोले। छिक्का टुटा बिल्ली दे भागी, जब किसी सिर का अचनचेत नुकसान हो जाए तो उसके कोई होर जना लाभ उठा लवे तो कहिंदे ने छिक्का टुटा बिल्ली दे भागी। नैक्सट है दोस्तों जथा राजा तथा प्रजा, जिहो जे आगू होणगे उहो जे लोक हो जाणगे। जथा राजा तथा प्रजा, जदों दे जम्मे लाल उदों दा इहो हाल,
ਜਦੋਂ ਕੋਈ ਮਨੁੱਖ ਆਪਣੀ ਆਦਤਾਂ ਸੁਧਾਰੇ, ਬਾਰ ਬਾਰ ਗਲਤੀਆਂ ਕਰਦਾ ਹੈ ਕਰਦਾ ਜਾਵੇ ਤਾਂ ਵਰਤਦੇ ਨੇ, ਜਦੋਂ ਦੇ ਜੰਮੇ ਲਾਲ ਉਦੋਂ ਦਾ ਇਹੋ ਹਾਲ। ਜੱਟ ਜੱਟਾਂ ਦੇ ਭੋਲੂ ਨੇ ਰਹਿਣ ਦਾ, ਜਦ ਕੋਈ ਬੰਦਾ ਵਿਛੜ ਕੇ ਹੀ ਆਪਣਿਆਂ ਵਿੱਚ ਹੀ ਆ ਮਿਲੇ ਉਦੋਂ ਕਹਿੰਦੇ ਨੇ ਜੱਟ ਜੱਟਾਂ ਦੇ ਭੋਲੂ ਨੇ ਰਹਿਣ ਦਾ। ਨੈਕਸਟ ਲਿਖਦੇ ਹਾਂ, ਨੈਕਸਟ ਹੈ ਜਾਂ ਨੀ ਧੀਏ ਰਾਵੀ, ਨਾ ਕੋਈ ਆਵੀ ਅਤੇ ਨਾ ਕੋਈ ਜਾਵੀ। ਇਸਦਾ ਮਤਲਬ ਹੁੰਦਾ ਹੈ ਜਦ ਕਿਸੇ ਨੂੰ ਦੂਰ ਕਰਕੇ ਉਸਨੂੰ ਉਸਦੀ ਕਿਸਮਤ ਉੱਤੇ ਛੱਡ ਦਿੱਤਾ ਜਾਵੇ, ਉਸ ਲਈ ਕਿਹਾ ਜਾਂਦਾ ਹੈ ਜਾਂ ਨੀ ਧੀਏ ਰਾਵੀ, ਨਾ ਕੋਈ ਆਵੀ ਅਤੇ ਨਾ ਕੋਈ ਜਾਵੀ। ਜਾਤ ਦੀ ਖੋੜ ਕੇ ਪਲੀ ਸਫੀਰਾਂ ਨੂੰ ਜੱਫੇ, ਇਹ ਵੀ ਇੰਪੋਰਟੈਂਟ ਹੈ ਦੋਸਤੋ। ਜਾਤ ਦੀ ਖੋੜ ਕੇ ਪਲੀ ਸਫੀਰਾਂ ਨੂੰ ਜੱਫੇ, ਜਦੋਂ ਕੋਈ ਆਪਣੇ ਵਿੱਤੋਂ ਵੱਡਾ ਕੰਮ ਕਰੇ। ਜਿਸ ਤਨ ਲੱਗੇ ਸੋ ਤਨ ਜਾਣ, ਆਪਣੀ ਤਕਲੀਫ ਦਾ ਆਪਣਿਆਂ ਨੂੰ ਹੀ ਪਤਾ ਹੁੰਦਾ ਹੈ। ਨੈਕਸਟ ਦੇਖਦੇ ਹਾਂ, ਜਿਸ ਦੇ ਪੈਰ ਨਾਲ ਫਟੇ ਵੀ ਆਈ, ਉਹ ਕੀ ਜਾਣੇ ਪੀੜ ਪੜਾਈ। ਜਿਸ ਦੇ ਪੈਰ ਨਾਲ ਫਟੇ ਵੀ ਆਈ, ਉਹ ਕੀ ਜਾਣੇ ਪੀੜ ਪੜਾਈ। ਜਿਸ ਨੂੰ ਦੁੱਖ ਲੱਗਦਾ ਹੈ ਦੋਸਤੋ, ਉਸ ਨੂੰ ਹੀ ਪੀੜ ਹੁੰਦੀ ਹੈ, ਇਸਦਾ ਇਹ ਮਤਲਬ ਹੈ। ਜਿੱਥੇ ਪਈ ਫੁੱਟ ਉੱਥੇ ਪਈ ਲੁੱਟ, ਏਕਤਾ ਵਿੱਚ ਦੋਸਤੋ ਤਾਕਤ ਹੁੰਦੀ ਹੈ। ਇਹਦਾ ਇਸ ਅਖਾਣ ਦਾ ਮਤਲਬ ਹੈ ਦੋਸਤੋ ਕਿ ਜਿੱਥੇ ਪਈ ਫੁੱਟ ਉੱਥੇ ਪਈ ਲੁੱਟ, ਏਕਤਾ ਵਿੱਚ ਤਾਕਤ ਹੁੰਦੀ ਹੈ। ਜਿੱਧਰ ਗਈਆਂ ਬੇੜੀਆਂ ਉੱਧਰ ਗਏ ਮਲਾਹ, ਕਿਸੇ ਬੰਦੇ ਦੇ ਜਾਣ ਨਾਲ ਉਸਦੇ ਸੁੱਖ ਜਾਂ ਦੁੱਖ ਵੀ ਜਾਂਦੇ ਰਹਿਣ, ਸੁੱਖ ਅਤੇ ਦੁੱਖਾਂ ਦਾ ਵੀ ਜਾਂਦੇ ਰਹਿਣ। ਜਿੱਧਰ ਗਈਆਂ ਬੇੜੀਆਂ ਉੱਧਰ ਗਏ ਮਲਾਹ। ਨੈਕਸਟ ਲਿਖਦੇ ਹਾਂ, ਮੀਆਂ ਬੀਬੀ ਰਾਜੀ, ਮੀਆਂ ਬੀਬੀ ਰਾਜੀ ਤਾਂ ਕੀ ਕਰੂਗਾ ਰਾਜੀ। ਜਦ ਦੋ ਧਿਰਾਂ ਆਪੋ ਵਿੱਚ ਘਿਓ ਖਿਚੜੀ ਹੋਣ, ਤਾਂ ਤੀਜਾ ਸੁਲਾਹ ਕਰਾਉਣ ਦੀ ਲੋੜ ਨਹੀਂ ਹੁੰਦੀ, ਅਤੇ ਨਾ ਹੀ ਕੋਈ ਤੀਜਾ ਵਿੱਚ ਲੱਤ ਡਾ ਸਕਦਾ ਹੈ। ਮੀਆਂ ਬੀਬੀ ਰਾਜੀ ਤਾਂ ਕੀ ਕਰੂਗਾ ਰਾਜੀ। ਮੁਰਦਾ ਬੋਲੂ ਖੱਫਣ ਪਾੜੂ, ਜਦੋਂ ਕੋਈ ਬੰਦਾ ਕਿਸੇ ਨੂੰ ਚੁਬੂਵੀ ਗੱਲ ਆਖ ਕੇ ਅਗਲੇ ਦਾ ਸੀਨਾ ਸਾੜ ਦੇਵੇ, ਉਦੋਂ ਇਹ ਅਖਣ ਵਰਤਿਆ ਜਾਂਦਾ ਹੈ। ਮੁਰਦਾ ਬੋਲੂ ਖੱਫਣ ਪਾੜੂ, ਯਰਾਨੇ ਲਾਉਣੇ ਉੱਠਾਂ ਵਾਲਿਆਂ ਨਾਲ, ਅਤੇ ਬੂਹੇ ਰੱਖਣੇ ਪੀੜੇ। ਇਸਦਾ ਮਤਲਬ ਹੁੰਦਾ ਹੈ ਜੇ ਕੋਈ ਸਧਾਰਨ ਹੈਸੀਅਤ ਦਾ ਆਦਮੀ ਵੱਡੇ ਲੋਕਾਂ ਨਾਲ ਯਰਾਨੇ ਗੰਢ ਲਵੇ, ਪਰ ਉਹਨਾਂ ਦੀ ਸੇਵਾ ਲਈ ਖਰਚ ਖਿੱਚ ਕਰਨੋਂ ਘੇਸ ਮੁੱਟੇ, ਤਾਂ ਉਸ ਬਾਰੇ ਕਹਿੰਦੇ ਨੇ ਯਰਾਨੇ ਲਾਉਣੇ ਉੱਠਾਂ ਵਾਲਿਆਂ ਨਾਲ, ਅਤੇ ਬੂਹੇ ਰੱਖਣੇ ਪੀੜੇ। ਨੈਕਸਟ ਲਿਖਦੇ ਹਾਂ, ਜਿਨ੍ਹਾਂ ਖਾਧਾ ਲੱਪ ਗੜੱਪੀ, ਉਹਨਾਂ ਕੀ ਬਣੇ ਉਂਗਲ ਚੱਟੀ। ਬਹੁਤ ਖਾਣ ਵਾਲਾ ਵਾਲੇ ਨੂੰ ਸੰਗ ਸਰਫੇ ਨਾਲ ਮਿਲੀ ਸ਼ੈ ਖੁਸ਼ ਨਹੀਂ ਕਰ ਸਕਦੀ। ਜਿਨ੍ਹਾਂ ਖਾਧਾ ਲੱਪ ਗੜੱਪੀ, ਉਹਨਾਂ ਕੀ ਬਣੇ ਉਂਗਲ ਚੱਟੀ। ਬਹੁਤ ਖਾਣ ਵੰਡਾਉਣ ਵਾਲੇ ਨੂੰ ਸੰਗ ਸਰਫੇ ਨਾਲ ਮਿਲੀ ਸ਼ੈ ਖੁਸ਼ ਨਹੀਂ ਰੱਖ ਸਕਦੀ। ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵਿਛੇ ਹਨ। ਖਰਪਤਵਾਰ ਘਰਾਂ ਦੇ ਸਧਾਰਨ ਜਿਹੇ ਬੰਦੇ ਵੀ ਗਰੀਬ ਘਰਾਂ ਦੇ ਚੰਗੀ ਦਾਖਤ ਸਿਆਪਣ ਵਾਲਿਆਂ ਨਾਲੋਂ ਚੰਗੇਰੇ ਗਿਣੇ ਜਾਂਦੇ ਹਨ। ਉਹਨਾਂ ਦੀਆਂ ਚੱਲੀਆਂ ਗੱਲਾਂ ਵੀ ਸਿਆਪਣ ਭਰੀਆਂ ਮੰਨੀਆਂ ਜਾਂਦੀਆਂ ਹਨ। ਜਿਹਦੀ ਕੋਠੀ ਦਾਣੇ ਉਸਦੇ ਕਮਲੇ ਵੀ ਸਿਆਣੇ। ਇਸਦਾ ਮਤਲਬ ਹੁੰਦਾ ਦੋਸਤੋ, ਬਖਤਾਵਰ ਘਰਾਂ ਦੇ ਸਧਾਰਨ ਜਿਹੇ ਬੰਦੇ ਗਰੀਬ ਘਰਾਂ ਦੇ ਚੰਗੀ ਲਿਆਕਤ ਸਿਆਪਣ ਵਾਲਿਆਂ ਨਾਲੋਂ ਚੰਗੇਰੇ ਗਿਣੇ ਜਾਂਦੇ ਨੇ। ਉਹਨਾਂ ਦੀਆਂ ਚੱਲੀਆਂ ਗੱਲਾਂ ਵੀ ਸਿਆਪਣ ਭਰੀਆਂ ਮੰਨੀਆਂ ਜਾਂਦੀਆਂ ਹਨ। ਜੈਸੀ ਕਰਨੀ ਵੈਸੀ ਭਰਨੀ, ਹਰ ਇਨਸਾਨ ਨੂੰ ਆਪਣੀ ਕਰਨੀ ਦਾ ਫਲ ਮਿਲਦਾ ਹੈ। ਨੈਕਸਟ ਦੇਖਦੇ ਹਾਂ, ਝੱਟ ਮੰਗਣੀ ਪੱਟ ਪਿਆ, ਜਦੋਂ ਕੋਈ ਕੰਮ ਇੱਕਦਮ ਹੋ ਜਾਵੇ ਤਾਂ ਵਰਤਿਆ ਜਾਂਦਾ ਹੈ ਝੱਟ ਮੰਗਣੀ ਪੱਟ ਪਿਆ। ਟਟੂਆ ਖਾ ਗਿਆ ਬਟੂਆ, ਫਿਰ ਵੀ ਟਟੂਏ ਦਾ ਟਟੂਆ।
ਟੁੱਪੀ ਨੂੰ ਭਾਵੇਂ ਕਿੰਨਾ ਖਵਾ ਦੇਈਏ ਉਹ ਘੋੜਾ ਨਹੀਂ ਬਣ ਸਕਦਾ। ਭੈੜੇ ਬੰਦੇ ਉੱਪਰ ਭਾਵੇਂ ਕਿੰਨਾ ਖਰਚ ਕਰ ਦੇਈਏ ਉਹ ਬਦਲਦਾ ਨਹੀਂ। ਟਟੂਆ ਖਾ ਗਿਆ ਬਟੂਆ ਫਿਰ ਵੀ ਟਟੂਏ ਦਾ ਟਟੂਆ। ਟਟੂ ਨੂੰ ਕਿੰਨਾ ਭਾਵੇਂ ਖਵਾ ਦੇਈਏ ਉਹ ਘੋੜਾ ਨਹੀਂ ਬਣ ਸਕਦਾ। ਭੈੜੇ ਬੰਦੇ ਉੱਪਰ ਭਾਵੇਂ ਕਿੰਨਾ ਖਰਚ ਕਰ ਦੇਈਏ ਉਹ ਬਦਲਦਾ ਨਹੀਂ। ਠੂ ਮਾਸੀ ਸਲਾਮ, ਇਹ ਵੀ ਇਗਜ਼ਾਮ ਵਿੱਚ ਪੁੱਛਿਆ ਗਿਆ ਕੁਸ਼ਚਨ ਹੈ ਦੋਸਤੋ। ਠੂ ਮਾਸੀ ਸਲਾਮ, ਵਾਰ ਵਾਰ ਬਿਨ ਬੁਲਾਏ ਮਹਿਮਾਨ ਬਣਨਾ। ਨੈਕਸਟ ਦੇਖਦੇ ਹਾਂ, ਇੱਕ ਪੰਥ ਦੋ ਕਾਜ। ਜਦੋਂ ਕੋਈ ਇੱਕ ਖਾਸ ਕੰਮ ਕੀਤਿਆਂ ਕੋਈ ਦੂਜਾ ਕੰਮ ਨਾਲ ਹੀ ਬਿਨਾਂ ਹੋਰ ਖੇਚਲ ਅਤੇ ਖਰਚ ਦੇ ਹੋ ਜਾਵੇ। ਇੱਕ ਪੰਥ ਦੋ ਕਾਜ, ਜਦੋਂ ਕੋਈ ਇੱਕ ਖਾਸ ਕੰਮ ਕੀਤਿਆਂ ਕੋਈ ਦੂਜਾ ਕੰਮ ਆਪਣੇ ਆਪ ਹੀ ਹੋ ਜਾਵੇ ਬਿਨਾਂ ਕੋਈ ਖੇਚਲ ਖਰਚ ਦੇ, ਤਾਂ ਉਸ ਲਈ ਕਿਹਾ ਜਾਂਦਾ ਹੈ ਇੱਕ ਪੰਥ ਦੋ ਕਾਜ। ਇੱਕ ਮਿਆਨ ਵਿੱਚ ਦੋ ਤਲਵਾਰਾਂ, ਦੋ ਇੱਕੋ ਜਿਹੇ ਤਕੜੇ ਸਾਡੇ ਬੰਦੇ ਇੱਕ ਥਾਂ ਰਲ ਮਿਲ ਕੇ ਗੁਜ਼ਾਰਾ ਨਹੀਂ ਕਰ ਸਕਦੇ। ਇੱਲ ਚੁਰਾਟੀ ਦਾੜੀ, ਇੱਲ ਚੁਰਾਟੀ ਦਾੜੀ ਜਠੇਰਿਆਂ 'ਤੇ ਚਾੜੀ। ਜਦੋਂ ਕੋਈ ਚੀਜ਼ ਹੱਥੋਂ ਜਾ ਰਹੀ ਹੋਵੇ ਜਾਂ ਖਰਾਬ ਹੋ ਰਹੀ ਹੋਵੇ ਤਾਂ ਉਸ ਉਹੀ ਚੀਜ਼ ਕਿਸੇ ਨੂੰ ਦੇਖ ਕੇ ਅਹਿਸਾਨ ਜਤਾਉਣਾ। ਇੱਲ ਚੁਰਾਟੀ ਦਾੜੀ ਅਤੇ ਜਠੇਰਿਆਂ 'ਤੇ ਚਾੜੀ। ਨੈਕਸਟ ਲਿਖਦੇ ਹਾਂ, ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਕੋਈ ਕੰਮ ਕਿੰਨਾ ਕੁ ਔਖਾ ਜਾਂ ਸੌਖਾ ਹੈ ਇਹ ਤਾਂ ਹੀ ਪਤਾ ਲੱਗਦਾ ਹੈ ਜਦ ਉਹ ਕੰਮ ਕਰਨਾ ਪਵੇ। ਕੋਈ ਬੰਦਾ ਕਿੰਨਾ ਕੁ ਚੰਗਾ ਜਾਂ ਮੰਦਾ ਹੈ ਇਹ ਤਾਂ ਹੀ ਪਤਾ ਲੱਗਦਾ ਹੈ ਜਦ ਉਹਦੇ ਨਾਲ ਵਾਹ ਪਵੇ। ਰਾਮ ਰਾਮ ਜਪਣਾ, ਰਾਮ ਰਾਮ ਜਪਣਾ ਰਾਇਆ ਮਾਲ ਆਪਣਾ। ਮੂੰਹ ਵਿੱਚ ਰਾਮ ਰਾਮ ਅਤੇ ਕੁਛ ਵਿੱਚ ਚੁਰੀ, ਬਗਲਾ ਭਗਤ ਬਣ ਕੇ ਹੋਰਨਾਂ ਨੂੰ ਠੱਗਣ ਵਾਲੇ ਬਾਬਤ ਕਹਿੰਦੇ ਹਨ। ਲਿਖੇ ਮੂਸਾ ਪੜ੍ਹੇ ਖੁਦਾ, ਜਦ ਕਿਸੇ ਦੀ ਲਿਖਤ ਭੈੜੀ ਹੋਵੇ ਅਤੇ ਕਿਸੇ ਤੋਂ ਪੜ੍ਹੀ ਨਾ ਜਾ ਸਕੇ ਤਾਂ ਉਸ ਲਈ ਕਿਹਾ ਜਾਂਦਾ ਹੈ ਲਿਖੇ ਮੂਸਾ ਪੜ੍ਹੇ ਖੁਦਾ। ਨੈਕਸਟ ਦੇਖਦੇ ਹਾਂ, ਡਿੱਗੀ ਖੋਤੇ ਤੋਂ ਅਤੇ ਗੁੱਸਾ ਹੁਣ ਅਤੇ ਗੁੱਸਾ ਮੈਰ 'ਤੇ। ਡਿੱਗੀ ਖੋਤੇ ਤੋਂ ਅਤੇ ਗੁੱਸਾ ਘੁਮਿਆਰ 'ਤੇ। ਤਕਲੀਫ ਮਿਲਣੀ ਕਿਸੇ ਹੋਰ ਪਾਸੋਂ ਅਤੇ ਗੁੱਸਾ ਕੱਢਣਾ ਕਿਸੇ ਹੋਰ ਉੱਤੇ। ਢਾਈ ਕਰਤਾ ਡੈਣ ਵੀ ਛੱਡ ਦਿੰਦੀ ਹੈ। ਜਦੋਂ ਕੋਈ ਆਪਣਾ ਬੰਦਾ ਵੈਰੀ ਬਣ ਜਾਵੇ ਉਦੋਂ ਉਸਨੂੰ ਸ਼ਰਮਿੰਦਾ ਕਰਨ ਲਈ ਇਹ ਅਖਾਣ ਵਰਤਿਆ ਜਾਂਦਾ ਹੈ। ਤੰਦ ਨਾ ਤਾਣੀ ਜੁਲਾਹਿਆਂ ਨਾਲ ਡਾਂਗੋ ਡਾਂਗੀ। ਖਿਆਲੀ ਭਲਾ ਪਕਾਉਣੇ ਦੋਸਤੋ। ਨੈਕਸਟ ਹੈ, ਡੁੱਬਦੇ ਨੂੰ ਤੀਲੇ ਦਾ ਸਹਾਰਾ। ਜਦੋਂ ਔਖੇ ਸਮੇਂ ਕਿਸੇ ਦੁਖੀ ਮਨੁੱਖ ਨੂੰ ਕਿਸੇ ਪਾਸੋਂ ਮਾੜੀ ਮੋਟੀ ਮਦਦ ਮਿਲ ਜਾਵੇ ਤਾਂ ਉਸਨੂੰ ਕਿਹਾ ਜਾਂਦਾ ਹੈ ਡੁੱਬਦੇ ਨੂੰ ਤੀਲੇ ਦਾ ਸਹਾਰਾ। ਡੁੱਬੀ ਤਾਂ ਜੇ ਸਾਹ ਨਾ ਆਇਆ। ਜਦ ਆਪਣੇ ਯਤਨਾਂ ਕੋਸ਼ਿਸ਼ਾਂ 'ਤੇ ਹੁੰਦਿਆਂ ਵੀ ਨੁਕਸਾਨ ਹੋ ਜਾਵੇ ਅਤੇ ਅੱਗੋਂ ਕੋਈ ਸਲਾਹ ਦੇਵੇ ਕਿ ਆਹ ਕਰਨਾ ਸੀ ਅਤੇ ਉਹ ਕਰਨਾ ਸੀ ਤਾਂ ਆਖਿਆ ਜਾਂਦਾ ਹੈ ਡੁੱਬੀ ਤਾਂ ਜੇ ਸਾਹ ਨਾ ਆਇਆ। ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜਦ ਕੋਈ ਕੰਮ ਕਰਨਾ ਕਸੂਤਾ ਹੋ ਜਾਵੇ ਪਰ ਮਾਮੂਲੀ ਯਤਨਾਂ ਨਾਲ ਸੂਤ ਹੋ ਸਕਦਾ ਹੋਵੇ ਤਾਂ ਕਹਿੰਦੇ ਨੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਤਿੰਨਾਂ 'ਚ ਨਾ ਤੇਰਾਂ 'ਚ। ਜਦੋਂ ਕਿਸੇ ਪਾਸੇ ਪੁੱਛ ਗਿੱਛ ਨਾ ਹੋਵੇ ਤਾਂ ਉਸਨੂੰ ਕਿਹਾ ਜਾਂਦਾ ਹੈ ਤਿੰਨਾਂ 'ਚ ਨਾ ਤੇਰਾਂ 'ਚ। ਨੈਕਸਟ ਹੈ, 30 ਪੁੱਤਰ ਅਤੇ 40 ਪੋਤਰੇ, ਅਜੇ ਵੀ ਬਾਬਾ ਗਾਹ ਪੋਤਰੇ। ਵੱਡੇ ਆਰ ਪਰਿਵਾਰ ਹੋਣ 'ਤੇ ਵੀ ਬਜ਼ੁਰਗ ਦਾ ਬੁਰੀ ਹਾਲਤ ਵਿੱਚ ਬਨ ਗੁਜ਼ਾਰਨਾ। ਤੇਲ ਵੇਖੋ, ਤੇਲ ਦੀ ਧਾਰ ਵੇਖੋ, ਕਾਲੇ ਨਾ ਪਾਓ, ਹੌਸਲਾ ਨਾ ਹਾਰੋ, ਵੇਖੋ ਤਾਂ ਸਹੀ ਹਾਲਾਤ ਕੀ ਪਲਟਾ ਖਾਂਦੇ ਹਨ। ਤੇਲ ਵੇਖੋ, ਤੇਲ ਦੀ ਧਾਰ ਵੇਖੋ, ਕਾਲੇ ਨਾ ਪਾਓ, ਹੌਸਲਾ ਨਾ ਹਾਰੋ, ਵੇਖੋ ਤਾਂ ਸਹੀ ਹਾਲਾਤ ਕੀ ਪਲਟਾ ਖਾਂਦੇ ਹਨ। ਨੈਕਸਟ ਦੇਖਦੇ ਹਾਂ, ਲੋਕਾਂ ਨੂੰ ਲੋਕਾਂ ਨਾਲ, ਗਗੜੀ ਨੂੰ ਲੋਕਾਂ ਨਾਲ। ਲੋਕਾਂ ਨੂੰ ਲੋਕਾਂ ਨਾਲ, ਗਗੜੀ ਨੂੰ ਲੋਕਾਂ ਨਾਲ। ਹੋਰੀ ਨੂੰ ਹੋਰੀ ਦੀ, ਅੰਨੇ ਨੂੰ ਡੰਗੋਰੀ ਦੀ।
ਇਹ ਦੋਨੋਂ ਹੀ ਅਖਾਣ ਦਾ ਦੋਸਤੋ ਇੱਕ ਹੀ ਮਤਲਬ ਹੁੰਦਾ ਹੈ। ਜਿਸ ਸਹਿ ਦੀ ਕਿਸੇ ਨੂੰ ਗਰਜ ਲੋੜ ਹੁੰਦੀ ਹੈ ਉਸ ਉਹਨੂੰ ਉਹਦਾ ਹੀ ਖਿਆਲ ਫਿਕਰ ਹੁੰਦਾ ਹੈ। ਲੋਕਾਂ ਨੂੰ ਲੋਕਾਂ ਨਾਲ, ਗਗੜੀ ਨੂੰ ਜੋਕਾਂ ਨਾਲ, ਹੋਰੀ ਨੂੰ ਹੋਰੀ ਦੀ, ਅੰਨੇ ਨੂੰ ਡੰਗੋਰੀ ਦੀ। ਜਿਸ ਸਹਿ ਦੀ ਕਿਸੇ ਨੂੰ ਗਰਜ ਲੋੜ ਹੁੰਦੀ ਹੈ ਉਹਨੂੰ ਉਹਦਾ ਹੀ ਖਿਆਲ ਫਿਕਰ ਹੁੰਦਾ ਹੈ। ਨੈਕਸਟ ਹੈ, ਵਧੀ ਨੂੰ ਕੋਈ ਖਤਰਾ ਨਹੀਂ ਅਤੇ ਘਟੀ ਦਾ ਕੋਈ ਦਾਰੂ ਨਹੀਂ। ਵਧੀ ਨੂੰ ਕੋਈ ਖਤਰਾ ਨਹੀਂ ਅਤੇ ਘਟੀ ਦਾ ਕੋਈ ਦਾਰੂ ਨਹੀਂ। ਜਦ ਕੋਈ ਬਿਮਾਰ ਹੋਵੇ ਤਾਂ ਇਹ ਦੱਸਣ ਲਈ ਕਿ ਜੇ ਇਸ ਦੇ ਭਾਗਾਂ ਵਿੱਚ ਅਜੇ ਕੁਛ ਹੋਰ ਸਮਾਂ ਜਿਉਣ ਲਿਖਿਆ ਹੈ ਤਾਂ ਇਸ ਨੂੰ ਕੋਈ ਖਤਰਾ ਨਹੀਂ ਹੈ, ਪਰ ਜੇ ਇਸ ਦੀ ਉਮਰ ਪੁੱਗ ਚੁੱਕੀ ਹੈ ਤਾਂ ਇਸ ਨੂੰ ਕੋਈ ਵੀ ਦਵਾਈ ਬਚਾ ਨਹੀਂ ਸਕਦੀ। ਤਾਂ ਇਹ ਅਖਾਣ ਵਰਤਦੇ ਨੇ, ਵਧੀ ਨੂੰ ਕੋਈ ਖਤਰਾ ਨਹੀਂ ਅਤੇ ਘਟੀ ਦਾ ਕੋਈ ਦਾਰੂ ਨਹੀਂ। ਨੈਕਸਟ ਦੇਖਦੇ ਹਾਂ, ਤੂੰ ਪਾਈ ਅਤੇ ਮੈਂ ਬੁਝੀ, ਤੂੰ ਪਾਈ ਅਤੇ ਮੈਂ ਬੁਝੀ, ਕਹਾਣੀ ਅੱਖ ਨਾਲ ਰਹਿੰਦੀ ਬੁਝੀ। ਤੂੰ ਪਾਈ ਅਤੇ ਮੈਂ ਬੁਝੀ, ਕਹਾਣੀ ਅੱਖ ਨਾਲ ਰਹਿੰਦੀ ਬੁਝੀ। ਇਸਦਾ ਮਤਲਬ ਹੁੰਦਾ ਹੈ, ਜਦ ਕੋਈ ਚਲਾਕੀ ਭਰੀਆਂ ਗੱਲਾਂ ਕਰਦਾ ਹੋਵੇ ਅਤੇ ਉਹਨੂੰ ਦੱਸਣਾ ਹੋਵੇ ਕਿ ਤੇਰੀ ਚਲਾਕੀ ਸਮਝ ਗਏ ਹਾਂ ਤਾਂ ਵਰਤਦੇ ਹਾਂ ਤੂੰ ਪਾਈ ਅਤੇ ਮੈਂ ਬੁਝੀ, ਕਹਾਣੀ ਅੱਖ ਨਾਲ ਰਹਿੰਦੀ ਬੁਝੀ। ਥੋੜ੍ਹਾ ਜਿਸ ਤਰ੍ਹਾਂ ਕ੍ਰੋਧ ਵਧੀਕ, ਮਾੜੇ ਆਦਮੀ ਨੂੰ ਗੁੱਸਾ ਬਹੁਤ ਹੁੰਦਾ ਹੈ। ਥੋੜ੍ਹੀ ਛੱਡ ਬਹੁਤੀ ਨੂੰ ਧਾਵੇ, ਅਗਲੇ ਵੀ ਉਸ ਹੱਥੋਂ ਜਾਵੇ। ਅੱਗੋਂ ਮਿਲੀ ਨਹੀਂ ਪਿੱਛੋਂ ਕੁੱਤਾ ਲੈ ਗਿਆ। ਇਹਨਾਂ ਦੋਨਾਂ ਦਾ ਮੀਨਿੰਗ ਦੋਸਤੋ ਸੇਮ ਹੀ ਹੁੰਦਾ ਹੈ, ਅੱਗੋਂ ਮਿਲੀ ਨਹੀਂ ਪਿੱਛੋਂ ਕੁੱਤਾ ਲੈ ਗਿਆ। ਜਾਂ ਫਿਰ ਐਂ ਕਹਿ ਦਿੰਦੇ ਨੇ, ਥੋੜ੍ਹੀ ਛੱਡ ਬਹੁਤੀ ਨੂੰ ਧਾਵੇ, ਅਗਲੀ ਵੀ ਉਸ ਹੱਥੋਂ ਜਾਵੇ। ਨੈਕਸਟ ਦੇਖਦੇ ਹਾਂ, ਦੀਵੇ ਥੱਲੇ ਹਨੇਰਾ। ਜਦ ਕਿਸੇ ਅਫਸਰ ਦੇ ਸਾਹਮਣੇ ਹੀ ਕੋਈ ਬੇਈਮਾਨੀ ਕਰੇ ਅਤੇ ਅਫਸਰ ਨੂੰ ਪਤਾ ਨਾ ਲੱਗੇ ਤਾਂ ਕਹਿੰਦੇ ਨੇ ਦੀਵੇ ਥੱਲੇ ਹਨੇਰਾ। ਦੁੱਧ ਅਤੇ ਬੁੱਧ ਫਿਟਦਿਆਂ ਦੇਰ ਨਹੀਂ ਲੱਗਦੀ, ਦਿਮਾਗ ਦੇ ਬੁਰੇ ਪਾਸੇ ਲੱਗਦਿਆਂ ਦਾ ਪਤਾ ਨਹੀਂ ਲੱਗਦਾ। ਦੁੱਧ ਦਾ ਸੜਿਆ ਲੱਸੀ ਨੂੰ ਵੀ ਫੂਕ ਫੂਕ ਕੇ ਪੀਂਦਾ ਹੈ। ਇੱਕ ਵਾਰੀ ਨੁਕਸਾਨ ਕਰਵਾਉਣ ਪਿੱਛੋਂ ਬੰਦਾ ਹਰ ਚੀਜ਼ ਅਪਣਾਉਣ ਸਮੇਂ ਇਜਕ ਦਿਖਾਉਂਦਾ ਹੈ। ਦੁੱਧ ਦਾ ਸੜਿਆ ਲੱਸੀ ਨੂੰ ਫੂਕ ਫੂਕ ਕੇ ਪੀਂਦਾ ਹੈ। ਇੱਕ ਵਾਰੀ ਨੁਕਸਾਨ ਕਰਵਾਉਣ ਪਿੱਛੋਂ ਬੰਦਾ ਹਰ ਚੀਜ਼ ਅਪਣਾਉਣ ਸਮੇਂ ਝਿਜਕ ਦਿਖਾਉਂਦਾ ਹੈ। ਨੈਕਸਟ ਦੇਖਦੇ ਹਾਂ, ਨੈਕਸਟ ਹੈ, ਨਵਾਂ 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 ਮਾਸ ਵੱਖ ਨਹੀਂ ਹੋ ਸਕਦਾ, ਭਰਾ ਭਰਾ ਲੜਕੇ ਵੀ ਸਦਾ ਲਈ ਇੱਕ ਦੂਜੇ ਤੋਂ ਦੂਰ ਨਹੀਂ ਹੋ ਸਕਦੇ। ਨਾ ਨਾ ਮਾੜਾ ਤੇਲ ਹੋਵੇ, ਨਾ ਰਾਧਾ ਰੱਚੇ, ਅਜਿਹੀ ਸ਼ਰਤ ਰੱਖਣੀ ਜੋ ਪੂਰੀ ਨਾ ਹੋਵੇ। ਨਾ ਰਹੇਗਾ ਬਾਂਸ, ਨਾ ਵਜੇਗੀ ਬਾਂਸੁਰੀ, ਕਿਸੇ ਤੰਗ ਕਰਨ ਵਾਲੀ ਚੀਜ਼ ਨੂੰ ਮੁੱਢੋਂ ਹੀ ਖਤਮ ਕਰ ਦੇਣਾ। ਨੈਕਸਟ ਦੇਖਦੇ ਹਾਂ, ਨਾ ਕੰਮ ਦਾ ਨਾ ਕਾਜ ਦਾ ਦੁਸ਼ਮਣ ਅਨਾਜ ਦਾ, ਵਿਹਲੇ ਮਨੁੱਖ ਲਈ ਵਰਤਿਆ ਜਾਂਦਾ ਹੈ। ਨਵਾਂ ਨੌ ਦਿਨ, ਪੁਰਾਣਾ ਸੌ ਦਿਨ, ਨਵੀਂ ਚੀਜ਼ ਥੋੜ੍ਹੇ ਦਿਨ ਲਈ ਹੀ ਨਵੀਂ ਰਹਿੰਦੀ ਹੈ ਅਤੇ ਫਿਰ ਲੰਮਾ ਸਮਾਂ ਪੁਰਾਣੀ। ਨਾਨੀ ਖਸਮ ਭਰੇ ਅਤੇ ਦੋਤਾ ਚੱਟੀ ਭਰੇ, ਜਦ ਕਸੂਰ ਕੋਈ ਕਰੇ ਅਤੇ ਉਸ ਅਤੇ ਉਹਦਾ ਡੰਡ ਕਿਸੇ ਹੋਰ ਨੂੰ ਭਰਨਾ ਪੈ ਜਾਵੇ ਤਾਂ ਕਹਿੰਦੇ ਨੇ ਨਾਨੀ ਖਸਮ ਭਰੇ ਅਤੇ ਦੋਤਾ ਚੱਟੀ ਭਰੇ। ਨੈਕਸਟ ਹੈ, 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਜਿਹੜਾ ਪਹਿਲਾਂ ਫੇਰਾ ਮਾੜੇ ਕੰਮ ਕਰੇ ਪਰ ਅਖੀਰ ਉੱਤੇ ਸੰਤ ਬਣਨ ਵਾਲਾ ਦਿਖਾਵਾ ਕਰੇ। 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਜਿਹੜਾ ਪਹਿਲਾਂ ਫਿਰ ਮਾੜਾ ਕੰਮ ਕਰੇ ਅਤੇ ਅਖੀਰ ਵਿੱਚ ਉਹ ਸੰਤ ਬਣਨ ਦੀ ਕੋਸ਼ਿਸ਼ ਕਰੇ, ਦਿਖਾਵਾ ਕਰੇ। 9 ਨਗਦ ਨਾ ਤੇਰਾ ਉਧਾਰ, 9 ਨਗਦ ਨਾ ਤੇਰਾ ਉਧਾਰ, ਉਧਾਰ ਮਹਿੰਗੀ ਚੀਜ਼ ਵੇਚੀ ਨਾਲ ਨਗਦ ਕੁਝ ਸਸਤੀ ਵੇਚੀ ਚੰਗੀ, ਕਿਉਂਕਿ ਉਧਾਰ ਸਾਰਾ ਹੀ ਮਰ ਸਕਦਾ ਹੈ। ਪਰ ਹੱਥੀ ਵਣਜ ਸੁਨੇਹੀ ਖੇਤੀ, ਕਦੇ ਨਾ ਹੁੰਦੇ ਬੱਤੀਆਂ ਦੇ ਤੇਤੀ। ਪਰ ਹੱਥੀ ਵਣਜ ਸੁਨੇਹੀ ਖੇਤੀ, ਕਦੇ ਨਾ ਹੁੰਦੇ ਬੱਤੀਆਂ ਦੇ ਤੇਤੀ।
कार विहार विच सफलता तां ही हो सकती है जे बंदा आप सिर होके काम करावे। नेक्स्ट है पल्ले नहीं सिर आटा हिंगदी का संग पाटा। जदों कोई आर्थिक पक्षों माड़ा बंदा वड्डियां वड्डियां स्कीमां बनावे तां वरतदे ने, जदों कोई आर्थिक पक्षों माड़ा बंदा वड्डियां वड्डियां स्कीमां बनावे तां वरतदे ने पल्ले नहीं सिर आटा हिंगदी का संग पाटे। पंजे अंगुलां क्यों विच जदों किसी मनुख नूं पूरा लाभ लैण दा मौका मिले तां वरत्या जांदा है पंजे अंगुलां क्यों विच। ਟੁੱਟਿਆ ਪਹਾੜ ਤੇ ਨਿਕਲਿਆ ਜੂਆ ਸਾਰੀ ਰਾਤ ਭੰਨੀ ਤੇ ਕੁੜੀ ਜੰਮੀ ਅੰਨੀ, ਮਿਹਨਤ ਬਹੁਤ ਸਾਰੀ ਤੇ ਫਲ ਕੁਝ ਵੀ ਨਾ। ਇਹ ਦੋਨੋਂ ਹੀ ਅਖਾਣ ਨੇ ਦੋਸਤੋ, ਇੱਕ ਇਹ ਵੀ ਅਖਾਣ ਨੇ ਟੁੱਟਿਆ ਪਹਾੜ ਤੇ ਨਿਕਲਿਆ ਜੂਆ ਸਾਰੀ ਰਾਤ ਭੰਨੀ ਤੇ ਕੁੜੀ ਜੰਮੀ ਅੰਨੀ, ਇਹ ਦੋਨਾਂ ਦਾ ਮੀਨਿੰਗ ਸੇਮ ਹੀ ਹੁੰਦਾ ਹੈ। ਇਹਨਾਂ ਦਾ ਮੀਨਿੰਗ ਹੁੰਦਾ ਹੈ ਮਿਹਨਤ ਬਹੁਤ ਸਾਰੀ ਤੇ ਫਲ ਕੁਝ ਵੀ ਨਾ। नेक्स्ट दे रहे हैं बांदर की जाने अदरक का स्वाद। जब कोई घटिया दर्जे का बंदा वधिया शह की चाह करे जा अजिहे बंदे नूं अजिही शह मिल जावे ते वो उड़दी कदर ना करे तां कहिंदे ने बांदर की जाने अदरक का स्वाद। बांदरां नूं बना दिया टोपियां, जब कोई वधिया शह अजिहे बंदे नूं दित्ती जावे ਜਿਹੜਾ ਉਹਦੀ ਕਦਰ ਨਾ ਕਰੇ। ਬਾਂਦਰਾਂ ਨੂੰ ਬਣਾ ਦਿੱਤੀਆਂ ਟੋਪੀਆਂ। ਬਾਲ ਦਾ ਪੱਜ ਅਤੇ ਮਾਂ ਦਾ ਰੱਜ। ਜਦ ਕੋਈ ਜਣਾ ਕਿਸੇ ਹੋਰ ਦਾ ਬਹਾਨਾ ਲਾ ਕੇ ਕੋਈ ਸ਼ੈ ਆਪਣੇ ਲਈ ਪ੍ਰਾਪਤ ਕਰੇ ਤਾਂ ਕਿਹਾ ਜਾਂਦਾ ਹੈ ਬਾਲ ਦਾ ਪੱਜ ਅਤੇ ਮਾਂ ਦਾ ਪੱਜ। ਨੈਕਸਟ ਦੇਖਦੇ ਹਾਂ। ਨੈਕਸਟ ਹੈ ਬੀਜਿਆਂ ਨਾ ਵਾਹਿਆ ਕੜਾਂਪਣ ਲਟਾਇਆ। ਜਦ ਕੋਈ ਜਣਾ ਕਿਸੇ ਦੇ ਕੰਮ ਵਿੱਚ ਤਾਂ ਹਿੱਸਾ ਨਾ ਲਵੇ ਪਰ ਇਸ ਕੰਮ ਦੇ ਫਲ ਵਿੱਚੋਂ ਧੱਕੇ ਨਾਲ ਹਿੱਸਾ ਮੰਗੇ ਤਾਂ ਕਹਿੰਦੇ ਨੇ ਬੀਜਿਆਂ ਨਾ ਵਾਹਿਆ ਕੜੰਪ ਲਟਾਇਆ। ਬੂਹੇ ਬੈਠੀ ਜਨ ਅਤੇ ਵਿਨੋ ਕੁੜੀ ਦੇ ਕੰਨ, ਘਰ ਨੂੰ ਅੱਗ ਲੱਗੀ ਅੱਗ ਤਾਂ ਖੂਨ ਪੁੱਟਣ ਜਾਓ। ਇਹ ਦੋਨਾਂ ਦਾ ਮੀਨਿੰਗ ਦੋਸਤੋ ਸੇਮ ਹੀ ਹੁੰਦਾ ਹੈ। ਇਹ ਵੀ ਇੱਕ ਅਖਾਣ ਹੈ ਘਰ ਨੂੰ ਲੱਗੀ ਅੱਗ ਤਾਂ ਖੂਹ ਉੱਟਣ ਜਾਓ। ਜਦ ਕੋਈ ਜਣਾ ਆਉਣ ਵਾਲੀ ਲੋੜ ਲਈ ਪਹਿਲਾਂ ਵੇਲੇ ਸਿਰ ਤਿਆਰੀ ਨਾ ਕਰੇ ਅਤੇ ਲੋੜ ਸਿਰ 'ਤੇ ਪੈਣ 'ਤੇ ਸੜ ਭੱਜਣ ਲੱਗ ਜਾਵੇ ਤਾਂ ਕਿਹਾ ਜਾਂਦਾ ਹੈ ਬੂਹੇ ਬੈਠੀ ਜਨ ਅਤੇ ਵਿਨੋ ਕੁੜੀ ਦੇ ਕੰਨ। ਨੈਕਸਟ ਹੈ ਭੱਜਦਿਆਂ ਨੂੰ ਵਾਣ ਇੱਕੋ ਜਿਹਾ। ਜਦ ਕੋਈ ਕੰਮ ਮੁਕਾਬਲੇ 'ਚ ਕਰਨਾ ਹੋਵੇ ਅਤੇ ਸਾਰਿਆਂ ਵਾਪਰ ਹੀ ਕਰਨਾ ਹੋਵੇ ਤਾਂ ਕਹਿੰਦੇ ਨੇ ਭੱਜਦਿਆਂ ਨੂੰ ਵਾਣ ਇੱਕੋ ਜਿਹਾ। ਨੈਕਸਟ ਦੇਖਦੇ ਹਾਂ। ਮਨ ਖੱਟੂ ਪੁੱਤ ਨਾ ਜੰਮਦੇ ਧੀ ਅੰਨੀ ਚੰਗੀ। ਵਿਹਲੜ ਦੇ ਘਰ ਉਜਾੜ ਪੁੱਤ ਤੋਂ ਅੱਖ ਰੜ ਕੇ ਉਹਨੂੰ ਸਮਝਾਉਣ ਲਈ ਇਹ ਅਖਾਣ ਵਰਤਿਆ ਜਾਂਦਾ ਹੈ ਮਨ ਖੱਟੂ ਪੁੱਤ ਨਾ ਜੰਮਦੇ ਧੀ ਅੰਨੀ ਚੰਗੀ। ਨੈਕਸਟ ਹੈ ਮਨ ਹਰਾਮੀ ਅਤੇ ਹੁਜ ਤਾਂ ਫੇਰ। ਜਦੋਂ ਕੋਈ ਜਣਾ ਕੋਈ ਕੰਮ ਕਰਨਾ ਨਾ ਚਾਹੇ ਤਾਂ ਉਹ ਕਈ ਬਹਾਨੇ ਘੜ ਲੈਂਦਾ ਹੈ। ਮਨ ਜਿੱਤੇ ਜਗ ਜੀਤ। ਜਿਹੜਾ ਆਪਣੇ ਦਿਲ ਨੂੰ ਦਿਲ ਦੀਆਂ ਖਾਹਿਸ਼ਾਂ ਗੁਲਵੱਲੀਆਂ ਨੂੰ ਆਪਣੇ ਵਸ ਵਿੱਚ ਕਰ ਲਵੇ ਤਾਂ ਉਹਦੀ ਹਰ ਮੈਦਾਨ ਜੈ ਹੋ ਜਾਂਦੀ ਹੈ। ਨੈਕਸਟ ਦੇਖਦੇ ਹਾਂ। ਮੱਝ ਵਿੱਚ ਤੇ ਘੋੜੀ ਲਈ ਦੁੱਧ ਪੀਣੋਂ ਗਏ ਲਿੱਤ ਸੁੱਟਣੀ ਪਈ। ਜਦ ਕੋਈ ਆਪਣੇ ਵੱਲੋਂ ਤਾਂ ਚੰਗਾ ਸੌਦਾ ਕਰੇ ਪਰ ਉਹ ਨਿਕਲੇ ਘਾਟੇ ਵਾਲਾ ਸੌਦਾ ਤਾਂ ਉਸ ਲਈ ਕਿਹਾ ਜਾਂਦਾ ਹੈ ਮੱਝ ਵਿੱਚ ਕੇ ਘੋੜੀ ਲਈ ਦੁੱਧ ਪੀਣੋਂ ਗਏ ਲਿੱਦ ਸੁੱਟਣੀ ਪਈ। ਮਾਨ ਨਾ ਮਾਨ ਮੈਂ ਤੇਰਾ ਮਹਿਮਾਨ, ਜਦੋਂ ਬਦੋ ਬਦੀ ਪ੍ਰਾਹੁਣਾ ਬਣਨ ਅਤੇ ਪਿਆਰ ਆਪਣਾ ਧੰਦੇ ਤੋਂ ਵਾਲੇ ਸੰਬੰਧੀ ਵਰਤਦੇ ਨੇ ਮਾਨ ਨਾ ਮਾਨ ਮੈਂ ਤੇਰਾ ਮਹਿਮਾਨ। ਮਾੜਾ ਢੰਗਾ ਛੱਤੀ ਰਹੋ, ਜਦ ਕਿਸੇ ਮਾੜੇ ਗਰੀਬ ਦੇ ਸਿਰ ਕੋਈ ਨਾ ਕੋਈ ਦੁੱਖ ਮੁਸੀਬਤ ਆਈ ਰਹੇ ਤਾਂ ਵਰਤਦੇ ਨੇ ਮਾੜਾ ਢੰਗ ਵਿੱਚ ਤੀਰੋ। ਨੈਕਸਟ ਦੇਖਦੇ ਹਾਂ। ਵਿਹਲੀ ਜੱਟੀ ਉਨ ਵੇਲੇ। ਵਿਹਲੀ ਜੱਟੀ ਉਨ ਵੇਲੇ ਜਾਂ ਫਿਰ ਕਿਹਾ ਜਾਂਦਾ ਹੈ ਦੋਸਤੋ ਵਿਹਲੀ ਰੰਨ
ਰੋਣਿਆਂ ਜੋਗੀ। ਇਹਨਾਂ ਦੋਨਾਂ ਦਾ ਮੀਨਿੰਗ ਦੋਸਤੋ ਸੇਮ ਹੀ ਹੁੰਦਾ ਹੈ। ਜਦ ਕੋਈ ਜਣਾ ਵਿਹਲਾ ਹੋਣ ਕਰਕੇ ਐਵੇਂ ਫਜ਼ੂਲ ਜਿਹੇ ਕੰਮ ਕਰ ਰਿਹਾ ਹੋਵੇ ਤਾਂ ਕਹਿੰਦੇ ਨੇ ਵਿਹਲੀ ਚਿੱਟੀ ਉਹਨੂੰ ਵਿਹਲੇ ਜਾਂ ਫਿਰ ਵਿਹਲੀ ਰਨ ਰੋਣਿਆਂ ਜੋਗੀ। ਵਾਰਿਸ਼ਾਂ ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਪੱਕੇ ਹੋਏ ਸੁਭਾਅ ਵਟਾਏ ਬਦਲਾਏ ਨਹੀਂ ਜਾ ਸਕਦੇ। ਵਿਆਹ ਹੋਇਆ ਮਾਨੇ ਦਾ, ਲੋਨ ਲੱਗਿਆ ਆਨੇ ਦਾ। ਜਦੋਂ ਕੋਈ ਗਰੀਬੀ ਕਾਰਨ ਵਿਆਹ 'ਤੇ ਬਹੁਤਾ ਖਰਚ ਨਾ ਸਕੇ ਤਾਂ ਤਾਨੇ ਵਜੋਂ ਇਹ ਅਖਾਣ ਵਰਤਿਆ ਜਾਂਦਾ ਹੈ, ਵਿਆਹ ਹੋਇਆ ਮਾਨੇ ਦਾ ਅਤੇ ਲੋਨ ਲੱਗਿਆ ਆਨੇ ਦਾ। ਨੈਕਸਟ ਦੇਖਦੇ ਹਾਂ ਦੋਸਤੋ, ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ। ਕੰਮ ਵੇਲੇ ਸਿਰ ਕੀਤਾ ਜਾਵੇ ਤਾਂ ਠੀਕ ਰਹਿੰਦਾ ਹੈ, ਜਦ ਕੰਮ ਦਾ ਅਸਲੀ ਵੇਲਾ ਲੰਘ ਜਾਵੇ ਤਾਂ ਮਗਰੋਂ ਵਾਧੂ ਖਪਾ ਹੀ ਹੁੰਦੀ ਹੈ, ਲਾਭ ਨਹੀਂ ਹੁੰਦਾ। ਉਸ ਲਈ ਕਿਹਾ ਜਾਂਦਾ ਹੈ ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਆਪਣੇ ਦੋਸਤਾਂ ਨਾਲ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਇਹ ਵੀਡੀਓ ਦੋਸਤੋ ਕਾਫ਼ੀ ਇੰਪੋਰਟੈਂਟ ਹੈ, ਇਹਦੇ ਵਿੱਚੋਂ ਇੱਕ ਜਾਂ ਦੋ ਕੁਸ਼ਚਨ ਐਗਜ਼ਾਮ ਵਿੱਚ ਦੇਖਣ ਨੂੰ ਮਿਲ ਸਕਦੇ ਹੈ। ਦੋਸਤੋ, ਇਹ ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ।